ज्योग्राफी के विद्यार्थियों का अज की इस क्लास में बहुत बहुत स्वागत है। प्यारे बच्चों, अज असी गल करांगे तुहाडी एग्रीकल्चर वाले चैप्टर के विच जिहड़ा सब तो एक महत्वपूर्ण टॉपिक है बेवरेजेस क्रॉप का, दैट इज टी या चाह। सो भारत के विच चाह की जिहड़ी उत्पादन है और ये डिस्ट्रीब्यूशन बारे आप सारे गल करांगे। सब तो पहला अगर चाह की एक सिंपल अगर असी थोड़ी इंट्रोडक्शन लईए तो टी इज द मोस्ट पॉपुलर एंड हेल्दी बेवरेज अक्रॉस द ग्लोब। इट इंक्लूड्स एंटीऑक्सीडेंट्स, विटामिन्स, अमाइनो एसिड्स, ट्रेसेस, मिनरल्स, एंड इट गिव्स ए स्ट्रॉन्गर इम्यूनिटी, लोअर्स कैलेस्ट्रॉल, इंक्रीज मेटाबॉलिज्म एंड रिड्यूसेस चांसेस ऑफ कैंसर। सो कहने का मतलब कि चाह जिहड़ा है बहुत ही एक सेहतमंद पीण वाला जिहड़ा वो पदार्थ है जिदे विच एंटीऑक्सीडेंट है, विटामिन्स है, अमाइनो एसिड्स है, मिनरल्स बहुत ज्यादा है और ये इम्यूनिटी बढ़ाता साडे शरीर की और कैलेस्ट्रॉल नू घटाउंदा है, मेटाबॉलिज्म की जिहड़ी सिस्टम है शरीर दे विच उस नू बढ़ाउंदा है और कैंसर के चांसिस नू घट करदा है। सो चाह एक बड़ा फेवरेट या कह लो कि बड़ा महत्वपूर्ण एक पीण वाला जिहड़ा वो पदार्थ है। जदों भी साडे घर कोई मेहमान आउंदा है असीं उहनू चाह तों बिना जान नहीं दिंदे। किसी के घर भी जाइए तो वह हमेशा कहता है कि चाह या कॉफी लाओगे। सो दीज टू, टी एंड कॉफी आर यू सी फेवरेट बेवरेजेस अक्रॉस द ग्लोब, नॉट ओनली इन इंडिया। सो अलग अलग वरायटीज की चाह जी पाई जाती है, आप इस लैक्चर के डिस्कस करा। दार्जिलिंग चाह, असाम की चाह, नीलगिरी की चाह, कूरग की चाह, मुन्नार की चाह, कांगड़ा की चाह, त्रिपुरा की चाह। सो अलग अलग जिस तरह के खेतरों के चाह उगाई जाती उस तरह उन्होंने नाम जोड़े आ वो ले जाते हैं। सो दुनिया में पानी तो बाद सब तो ज्यादा पीण वाला जोड़ा पदार्थ है लिक्विड है, दैट इज टी, कप ऑफ टी, चाह का प्याला। मूल रूप के चाह जी है वो चीन के पैदा हुई सी और चीन के इस दवाई के तौर पर लिया जाता सी। सो इट वॉज सॉर्ट ऑफ यू सी मेडिसन इन द चाइना। उस तो बाद 16 सेंचुरी दे जो तो 16वीं शताब्दी आई तो पुर्तगाली पादरियां ने चाह का पौधा जिहड़ा सी वो अंग्रेजों तक पहुँचा दिता। सो 17वीं शताब्दी दे अंग्रेजा ने जो उस टाइम के उपर ईस्ट इंडिया कंपनी का शासन भारत के उपर सीगा, सो उन्होंने चाह जी वो भारत के उगानी शुरू कर दी। सो चाह जिहड़ा है एक मानसून एशिया दे पैदा होने वाला पौधा है जिसनों काफ़ी ज़्यादा मात्रा दे बारिश और काफ़ी ज़्यादा मात्रा दे गर्मी वो चाहिए होंगी है। सो एक प्लांटेशन एग्रीकल्चर की एक प्रमुख जी फसल है, मेन क्रॉप ऑफ यूसी प्लांटेशन क्रॉप इज टी। पूरे भारत में पसंदीदा पदार्थ है। एक झाड़ी नुमा एक पौधा होंगे, ज्यादा हाइट नहीं होंगी वो, अगर तुम असाम नहीं जा सकते तो हिमाचल से बहुत दूर नहीं है जोगिंदर नगर, आप सारे वो खेतर बारे गल करा तो जाके देखो कि चाह किस तरह उगाई जाती है, ढलाणा के उपर वह पौधा किन्ना क्या है। ये थीनाइन नामक एक पदार्थ होंगे जिंकी वजह न सूँ चाह की चुस्की लैन तो बाद थोड़ी जी फ्रैशनैस फील होंगी, थोड़ा जहा स्टिमुलेंट होंगे ब्रेन के। छे किस्म टोटल है चाह दियाँ, जिदेज सब तो पहला चिट्टी चाह, वाइट टी, हरी चाह जिन्होंने ग्रीन टी कहने आप, अजकल टीवी के उपर एड्स भी आदि कि ग्रीन टी पीन के नाल मेरे जिहड़ा शरीर है वह फिट रहिंदा है, सो लाइक दैट। ओलोंग टी, काली चाह, ब्लैक टी, विच इज़ कॉमन अमंग इंडियंस, आप जी चाह पीने मोस्टली घर के काली चाह या ब्लैक टी पीने। फिर खमीरे तो बाद बनाई चाह फरमेंटेशन और दोन पीली चाह या येलो टी। सो दीज आर सिक्स टाइप्स ऑफ टी विच आर फेमस अक्रॉस द वर्ल्ड। दैन चिट्टी चाह जी है वो हरिया पत्तियां तो बनती है, जी चाह का जोड़ा पौधा होता है, बहुत महंगी है, कॉस्टली है, सो घट मात्रा च पाई पाई जाती है, सेहत सेहत वास्ते काफ़ी अच्छी जी मनी जाती है। ग्रीन टी बहुत हाई टैंपरेचर तेन सुकया जाता है, चीन तो जापान के ज़्यादातर लोग ग्रीन टी पीते और ये शरीर के एसिडिटी घटाती है। ये दुध वगैरह कुछ मिक्स नहीं करते, पानी के जस्ट चाह को उबाल दे और ये चाह जी वो पी ली जाती है। दैन ओलोंग चाह, इनू धुप च सुका के ऑक्सीडेशन की प्रक्रिया में तैयार किया जाता है। इस किस्म की चाह ज़्यादातर दक्षिणी चीन, दक्षिण पूर्वी एशिया के मुल्कों के पीती जाती है। अगर तुम देखो तो दिस इज़ योर ओलोंग टी।
ਬਲੈਕ ਟੀ ਵਿਚ ਇਜ਼ ਫੇਮਸ, ਇਹਦੇ ਬਾਰੇ ਤੁਹਾਨੂੰ ਸਾਰਿਆਂ ਨੂੰ ਪਤਾ ਹੋਵੇਗਾ, ਜਿਹੜੀ ਘਰਾਂ ਦੇ ਵਿੱਚ ਆਪਾਂ ਪੱਤੀ ਨੂੰ ਚੰਗੀ ਤਰ੍ਹਾਂ ਰਿੰਨਦੇ ਹਾਂ ਕਿ ਉਹਦਾ ਰੰਗ ਹੋਰ ਜ਼ਿਆਦਾ ਡਾਰਕ ਹੋ ਜਾਏ, ਕਾਲਾ ਹੋ ਜਾਏ, ਅਤੇ ਫਿਰ ਅਸੀਂ ਉਹ ਜਿਹੜੀ ਚਾਹ ਪੀਏ, ਇਹਨੂੰ ਕਾਰਖਾਨੇ 'ਚ ਲਿਜਾ ਕੇ ਫਰਮੈਂਟੇਸ਼ਨ ਕਰਕੇ ਸੁਕਾਇਆ ਜਾਂਦਾ। ਔਰ ਇਹ ਵਾਲੀ ਜਿਹੜੀ ਚਾਹ ਆ, ਇਹ ਦਿਸ ਇਜ਼ ਕਾਮਨ ਟਾਈਪ ਆਫ ਟੀ ਯੂ ਸੀ ਅਮੰਗ ਦਾ ਪੀਪਲਸ ਅਕਰੋਸ ਦਾ ਇੰਡੀਆ। ਟੀ ਕਲਟੀਵੇਸ਼ਨ, ਆਪਾਂ ਚਾਹ ਬਾਰੇ ਇਹਦੀ ਧਰਾਤਲ ਬਾਰੇ ਗੱਲ ਕਰਾਂਗੇ, ਪਰ ਇੱਕ ਗੱਲ ਜਿਹੜੀ ਇੱਥੇ ਯਾਦ ਰੱਖਣਾ ਕਿ ਚਾਹ ਦਾ ਪੌਦਾ ਹਮੇਸ਼ਾ ਪਰਬਤਾਂ ਦੀਆਂ ਢਲਾਣਾਂ 'ਤੇ ਉਗਾਇਆ ਜਾਂਦਾ ਹੈ। ਕਿਉਂ? ਉਹਦੀ ਇੱਕ ਵਜ੍ਹਾ ਆ, ਤਾਂ ਕਿ ਜਿਹੜਾ ਬਾਰਿਸ਼ ਦਾ ਪਾਣੀ ਆ, ਬਾਰਿਸ਼ ਚਾਹੀਦੀ ਆ, ਪਾਣੀ ਦੀ ਬਹੁਤ ਜ਼ਰੂਰਤ ਹੈ, ਪਰ ਪਾਣੀ ਚਾਹ ਦੇ ਪੌਦੇ ਦੀਆਂ ਜੜ੍ਹਾਂ ਦੇ ਵਿੱਚ ਖੜਾ ਨਹੀਂ ਰਹਿਣਾ ਚਾਹੀਦਾ। ਇਸ ਕਰਕੇ ਹਮੇਸ਼ਾ ਜਿਹੜਾ ਸਲੋਪ ਹੈ, ਸਟੀਪ ਸਲੋਪਸ ਦੇ ਉੱਪਰ, ਜਿਹੜਾ ਹੈ ਤਿੱਖੀ ਢਲਾਣਾਂ ਦੇ ਉੱਪਰ ਜਿਹੜੀ ਚਾਹ ਦੀ ਖੇਤੀ ਕੀਤੀ ਜਾਂਦੀ ਹੈ। ਸੋ ਯੂ ਸੀ ਦਿਸ ਇਜ਼ ਯੂ ਵੀ ਸ਼ੇਪ ਵੈਲੀ, ਇਫ ਯੂ ਕੈਨ ਸੀ ਇਨ ਦਿਸ ਪਿਕਚਰ। ਸੋ ਪਾਣੀ ਜਿਹੜਾ ਉਹ ਖੜਾ ਨਹੀਂ ਰਹਿਣਾ ਚਾਹੀਦਾ, ਔਰ ਚਾਹ ਨੂੰ ਚੁਗਣ ਵਾਸਤੇ ਪੱਤੀਆਂ ਨੂੰ ਜਿਹੜੀ ਆ ਉਹਦੇ ਵਿੱਚ ਲੇਬਰ ਦੀ ਬਹੁਤ ਜ਼ਿਆਦਾ ਜ਼ਰੂਰਤ ਪੈਂਦੀ ਆ, ਟੀ ਪਲੈਕਿੰਗ ਵਾਸਤੇ। ਸਪੈਸ਼ਲੀ ਵੁਮੈਨਸ ਆਰ ਇੰਪਲੋਇਡ ਇਨ ਦਿਸ ਵਰਕ। ਦੈਨ ਚਾਹ ਨੂੰ ਸੁਕਾਇਆ ਜਾਂਦਾ ਹੈ, ਫਿਰ ਫਰਮੈਂਟੇਸ਼ਨ ਕੀਤੀ ਜਾਂਦੀ ਹੈ ਇਸ ਤਰ੍ਹਾਂ ਮਸ਼ੀਨਾਂ ਦੇ ਵਿੱਚ, ਉਸ ਤੋਂ ਬਾਅਦ ਪੈਕ ਕਰਕੇ ਖੂਬਸੂਰਤ ਡੱਬਿਆਂ ਦੇ ਵਿੱਚ ਚਾਹ ਜਿਹੜੀ ਉਹ ਤੁਹਾਨੂੰ ਬਾਜ਼ਾਰ ਦੇ ਵਿੱਚ ਵੇਚ ਦਿੱਤੀ ਜਾਂਦੀ ਹੈ। ਅਤੇ ਵਾਹ ਹਜ਼ੂਰ ਵਾਹ, ਨਹੀਂ ਵਾਹ ਤਾਜ ਬੋਲ ਤਾਜ ਬੋਲੀਏ, ਲਾਈਕ ਦੈਟ। ਜਿਸ ਤਰ੍ਹਾਂ ਤੁਸੀਂ ਅਗਰ ਐਡਵਰਟੀਜ਼ਮੈਂਟ ਦੇਖੀ ਹੋਵੇ ਟੀਵੀ ਦੇ ਉੱਪਰ ਤਾਂ। ਸੋ ਚਾਹ ਦੀ ਪੱਤੀ ਦੀ ਪੈਕਿੰਗ ਕੀਤੀ ਜਾਂਦੀ ਹੈ। ਹੁਣ ਚਾਹ ਦੀ ਖੇਤੀ ਦੀ ਜਿਹੜੀਆਂ ਜ਼ਰੂਰੀ ਭੂਗੋਲਿਕ ਹਾਲਤਾਂ ਕਿਹੋ ਜਿਹੀਆਂ ਹੈ, ਕਿ ਕੀ ਕੀ ਚਾਹੀਦਾ ਹੈ, ਵਟ ਆਰ ਦਾ ਜੋਗ੍ਰਾਫਿਕਲ ਰਿਕੁਆਇਰਮੈਂਟਸ ਫੋਰ ਟੀ ਕਲਟੀਵੇਸ਼ਨ। ਸੋ ਚਾਹ ਦਾ ਉਗਾਉਣ ਵਾਸਤੇ ਜਿਹੜਾ ਤਾਪਮਾਨ ਹੈ, 21 ਤੋਂ 30 ਡਿਗਰੀ ਸੈਂਟੀਗ੍ਰੇਡ ਤਾਪਮਾਨ ਚਾਹੀਦਾ ਹੈ। ਪਾਲਾ ਜਾਂ ਫਰੋਸਟ ਚਾਹ ਦੇ ਪੌਦੇ ਲਈ ਬਹੁਤ ਹਾਨੀਕਾਰਕ ਹੈ, ਇਸ ਮੋਸਟ ਡੇਂਜਰਸ ਥਿੰਗ ਫੋਰ ਦਾ ਟੀ ਕਲਟੀਵੇਸ਼ਨ। ਸਾਰਾ ਸਾਲ ਉੱਚਾ ਤਾਪਮਾਨ ਰਹਿਣਾ ਚਾਹੀਦਾ, ਇਸੇ ਕਰਕੇ ਤੁਸੀਂ ਦੇਖੋ ਕਿ ਜਿਹੜਾ ਟ੍ਰੋਪਿਕ ਆਫ ਕੈਂਸਰ ਹੈ ਜਾਂ ਕਰਕ ਰੇਖਾ, ਉਹ ਭਾਰਤ ਦੇ ਬਿਲਕੁਲ ਸੈਂਟਰ 'ਚੋਂ ਨਿਕਲਦੀ ਹੈ, ਔਰ ਆਸਾਮ ਜਿਹੜਾ ਹੈ ਜਾਂ ਨੌਰਥ ਈਸਟਰਨ ਸਟੇਟਸ ਤੋਂ ਜ਼ਿਆਦਾਤਰ ਟ੍ਰੋਪਿਕ ਆਫ ਕੈਂਸਰ ਦੇ ਬਿਲਕੁਲ ਲਾਗੇ ਛਾਗੇ ਪੈਂਦੀਆਂ। ਸੋ ਉੱਥੇ ਗਰਮੀ ਵੀ ਜ਼ਿਆਦਾ, ਔਰ ਤੁਹਾਨੂੰ ਪਤਾ ਹੈ ਕਿ ਨੌਰਥ ਈਸਟ ਦੇ ਵਿੱਚ ਬਾਰਿਸ਼ ਜਿਹੜੀ ਆ ਉਹ ਸਭ ਤੋਂ ਜ਼ਿਆਦਾ ਪੈਂਦੀ ਆ, ਪੂਰੀ ਦੁਨੀਆ ਦੇ ਵਿੱਚ ਸਭ ਤੋਂ ਜ਼ਿਆਦਾ ਬਾਰਿਸ਼ ਜਿਹੜੀ ਮੇਘਾਲਿਆ ਦੇ ਵਿੱਚ ਮਾਸਿਨਰਮ 'ਚ ਆਪਾਂ ਪੜ੍ਹਦੇ ਹਾਂ ਕਿਤਾਬਾਂ ਦੇ ਵਿੱਚ ਪਾਏ, ਉਹ ਪੈਂਦੀ ਹੈਗੀ ਆ। ਸੋ ਜ਼ਿਆਦਾ ਬਾਰਿਸ਼, ਜ਼ਿਆਦਾ ਗਰਮੀ ਮੀਨਸ ਬਹੁਤ ਅੱਛੀ ਕਲਟੀਵੇਸ਼ਨ ਜਿਹੜੀ ਉਹ ਚਾਹ ਦੀ ਹੁੰਦੀ ਹੈ ਫਿਰ। ਸੋ 150 ਤੋਂ 250 ਸੈਂਟੀਮੀਟਰ ਜਿਹੜੀ ਰੇਨਫਾਲ ਉਹ ਜ਼ਰੂਰੀ ਹੈ, ਸਾਰਾ ਸਾਲ ਪੈਂਦੀ ਰਹਿਣੀ ਚਾਹੀਦੀ ਹੈ, ਖੁਸ਼ਕ ਮੌਸਮ ਜ਼ਿਆਦਾ ਲੰਬਾ ਨਹੀਂ ਹੋਣਾ ਚਾਹੀਦਾ। ਜਿੰਨੀ ਜ਼ਿਆਦਾ ਨਮੀ ਹੋਏਗੀ ਹਿਊਮਿਡਿਟੀ ਹਵਾ ਦੇ ਵਿੱਚ, ਉਨੀ ਹੀ ਜ਼ਿਆਦਾ ਜਿਹੜੀ ਹੈ ਉਹ ਚਾਹ ਦੀ ਪੱਤੀ ਜਿਹੜੀ ਆ ਉਹ ਜ਼ਿਆਦਾ ਵਧੀਆ ਉੱਗੇਗੀ। ਤਰਾਤਲ ਜਿਸ ਤਰ੍ਹਾਂ ਮੈਂ ਦੱਸਿਆ ਬੇਟਾ ਕਿ ਢਾਲਦਾਰ ਹੋਣਾ ਬੜਾ ਜ਼ਰੂਰੀ ਹੈ, ਜੜ੍ਹਾਂ ਦੇ ਵਿੱਚ ਪਾਣੀ ਖੜਾ ਨਹੀਂ ਰਹਿਣਾ ਚਾਹੀਦਾ, ਨਹੀਂ ਤਾਂ ਜੜ੍ਹਾਂ ਜਿਹੜੀਆਂ ਉਹ ਗਲ ਜਾਂਦੀਆਂ ਆ, ਖਰਾਬ ਹੋ ਜਾਂਦੀਆਂ। ਇਸ ਕਰਕੇ ਹਮੇਸ਼ਾ ਚਾਹ ਦੇ ਪੌਦੇ ਨੂੰ ਜਿਹੜਾ ਉਹ ਢਲਾਣਾਂ ਦੇ ਵਿੱਚ ਉਗਾਇਆ ਜਾਂਦਾ ਹੈ, ਜਿੱਥੇ ਕਿ ਪਾਣੀ ਦਾ ਜਿਹੜਾ ਡਰੇਨੇਜ ਹੈ, ਨਿਕਾਸ ਹੈ, ਉਹ ਜ਼ਿਆਦਾ ਵਧੀਆ ਤਰੀਕੇ ਨਾਲ ਹੋ ਸਕੇ। ਮਿੱਟੀਆਂ ਜਿਹੜੀਆਂ ਹਲਕੀ ਨਰਮ ਦੋਮਟ ਮਿੱਟੀ ਜਿਹੜੀ ਆ, ਪੋਰਸ ਮਿੱਟੀ ਜਿਹੜੀ ਆ, ਜਿਹਦੇ ਵਿੱਚ ਪਾਣੀ ਜਿਹੜਾ ਸੋਖ ਲਏ ਜਲਦੀ ਜਲਦੀ। ਸੋ ਚੀਕਣੀ ਮਿੱਟੀ ਦੇ ਵਿੱਚ ਜ਼ਿਆਦਾ ਪੌਦਾ ਨਹੀਂ ਹੋਏਗਾ। ਸੋ ਪੋਰਸ ਸੋਇਲਸ ਦੇ ਆਰ ਦਾ ਮੋਸਟ ਸੂਟੇਬਲ ਫੋਰ ਦਾ ਯੂ ਸੀ ਦਿਸ ਟੀ ਕਲਟੀਵੇਸ਼ਨ। ਅਪਾਰਟ ਫਰੋਮ ਪੋਰਸ ਲੋਮੀ ਸੋਇਲ, ਵੀ ਰਿਕੁਆਇਰ ਆਇਰਨ, ਪੋਟਾਸ਼, ਫਾਸਫੋਰਸ ਐਂਡ ਹਿਊਮਸ ਆਲਸੋ। ਸੋ ਹਿਊਮਸ ਜਿਹੜੇ ਬਨਸਪਤੀ ਦੇ ਅੰਸ਼ ਹੈ, ਮੱਲੜ ਜਿਹਨੂੰ ਅਸੀਂ ਕਹਿੰਦੇ ਹਾਂ ਪੰਜਾਬੀ ਦੇ ਵਿੱਚ, ਉਹਦੀ ਮਾਤਰਾ ਬਹੁਤ ਜ਼ਿਆਦਾ ਜਿਹੜੀ ਆ ਉਹ ਹੋਣੀ ਚਾਹੀਦੀ ਹੈ। ਮਜ਼ਦੂਰਾਂ ਦੀ ਜ਼ਰੂਰਤ ਪੈਂਦੀ ਹੈ, ਖਾਸ ਕਰਕੇ ਜਦੋਂ ਤੁਸੀਂ ਚਾਹ ਦੇ ਪੌਦੇ ਨੂੰ ਗੋਡਣਾ ਆ, ਛੰਗਾਈ ਕਰਨੀ ਆ, ਨਿਰਾਈ ਕਰਨੀ ਆ। ਜਿਹੜੇ ਚਾਹ ਦੇ ਪੌਦੇ ਦੇ ਸਭ ਤੋਂ ਉੱਪਰ ਵਾਲੇ ਟੋਪ ਵਾਲੇ ਦੋ ਪੱਤੀਆਂ ਹੁੰਦੀਆਂ ਆ, ਉਹ ਸਭ ਤੋਂ ਜ਼ਿਆਦਾ ਸਵਾਦਿਸ਼ਟ ਕਿਸਮ ਦੀ ਚਾਹ ਜਿਹੜੀ ਉਸ ਤੋਂ ਬਣਦੀ ਹੈ। ਸੋ ਉਸ ਤੋਂ ਨੀਚੇ ਵਾਲੀ ਜਿਹੜੀ ਪੱਤੀ ਆ, ਜਿਸ ਤਰ੍ਹਾਂ ਅਸੀਂ ਨੀਚੇ ਵਾਲੀਆਂ ਪੱਤੀਆਂ ਤੋੜਾਂਗੇ ਤਾਂ ਚਾਹ ਦਾ ਜਿਹੜਾ ਪੌਦਾ ਆ ਉਹ ਚਾਹ ਦਾ ਟੇਸਟ ਜਿਹੜਾ ਆ ਉਹ ਖਰਾਬ ਹੋ ਜਾਏਗਾ। ਸੋ ਇਸ ਕਰਕੇ ਮੋਸਟਲੀ ਔਰਤਾਂ ਨੂੰ ਇਸ ਕੰਮ ਲਈ ਲਗਾਇਆ ਜਾਂਦਾ ਹੈ, ਕਿਉਂਕਿ ਉਹ ਸਲੀਕੀ ਨਾਲ ਕੰਮ ਕਰਦੀਆਂ ਆ ਉੱਪਰ ਵਾਲੀਆਂ ਜਿਹੜੀਆਂ ਦੋ ਪੱਤੀਆਂ ਤੋੜਨ ਲਈ। ਸਾਲ 'ਚ 2 ਵਾਰੀ ਪੱਤੀਆਂ ਤੋੜੀਆਂ ਜਾਂਦੀਆਂ, ਬਸੰਤ ਅਤੇ ਗਰਮੀ ਦੇ ਰੁੱਤਾਂ ਦੇ ਵਿੱਚ। ਸੋ ਜਲਵਾਯੂ ਵੰਸ ਅਗੇਨ ਡਿਸਕਸ ਕਰ ਲਈਏ, 20 ਤੋਂ 30 ਡਿਗਰੀ ਟੈਂਪਰੇਚਰ, 150 ਤੋਂ 300 ਸੈਂਟੀਮੀਟਰ ਰੇਨਫਾਲ, 10 ਡਿਗਰੀ ਸੈਂਟੀਗ੍ਰੇਡ ਤੋਂ ਘੱਟ ਤਾਪਮਾਨ ਨਹੀਂ ਹੋਣਾ ਚਾਹੀਦਾ। ਸੋਕੇ ਦੀ ਹਾਲਤ ਚਾਹ ਵਾਸਤੇ ਬਹੁਤ ਮਾੜੀ ਹੈ, ਹਵਾ ਵਿੱਚ ਜ਼ਿਆਦਾ ਨਮੀ, ਤਰੇਲ, ਸਵੇਰ ਦੀ ਧੁੰਦ, ਇਹ ਚਾਹ ਦੇ ਪੌਦੇ ਲਈ ਲਾਭਦਾਇਕ ਹੈ। ਚਾਹ ਦਾ ਪੌਦਾ ਗਰਮ ਠੰਡੀ ਹਵਾ ਦੇ ਚੱਲਣ ਅਤੇ ਦਰੱਖਤਾਂ ਦੀ ਛਾਂ ਹੇਠ ਵਧੀਆ ਵਾਧਾ ਫੁੱਲਦਾ ਹੈ। ਹਿਊਮਸ ਦੀ ਮਾਤਰਾ ਬਹੁਤ ਜ਼ਿਆਦਾ ਹੋਣੀ ਚਾਹੀਦੀ, ਆਪਾਂ ਡਿਸਕਸ ਕਰ ਲਿਆ। ਭਾਰਤ ਦੇ ਵਿੱਚ 600 ਤੋਂ 1800 ਮੀਟਰ
ਸਮੁੰਦਰ ਤਲ ਤੋਂ ਉਚਾਈ ਵਾਲੇ ਖੇਤਰਾਂ ਦੇ ਵਿੱਚ ਜਿਹੜੀ ਚਾਹ ਦੀ ਖੇਤੀ ਕੀਤੀ ਜਾਂਦੀ ਹੈ। ਭਾਰਤ ਦੇ ਵਿੱਚ ਚਾਹ ਦਾ ਜਿਹੜਾ ਉਤਪਾਦਨ ਹੈ ਉਹ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ ਸ਼ੁਰੂ ਕੀਤਾ ਸੀ, ਇਹ ਆਪਾਂ ਅੱਗੇ ਡਿਸਕਸ ਕੀਤਾ ਹੈ। ਸੋ ਜਿਹੜੇ ਮੇਨ ਖੇਤਰ ਆ ਜਿਹੜੇ ਚਾਹ ਦੇ, ਤੁਸੀਂ ਦੇਖੋ ਉਹ ਤੁਹਾਡਾ ਉੱਤਰ ਭਾਰਤ ਦੇ ਵਿੱਚ ਹਿਮਾਚਲ ਪ੍ਰਦੇਸ਼, ਉਹਦੇ ਕਿਹੜੇ ਕਿਹੜੇ ਖੇਤਰ ਆਪਾਂ ਡਿਸਕਸ ਕਰਾਂਗੇ, ਆਸਾਮ, ਔਰ ਦੂਸਰਾ ਜਿਹੜਾ ਨੀਲਗਿਰੀ ਦੇ ਪਹਾੜ ਕੇਰਲ ਦੇ ਵਿੱਚ ਜਿਹੜੀ ਉਹ ਚਾਹ ਦੀ ਖੇਤੀ ਕੀਤੀ ਜਾਂਦੀ ਹੈ। ਔਰ ਜਿੰਨੀ ਚਾਹ ਦਾ ਉਤਪਾਦਨ ਅਸੀਂ ਭਾਰਤ ਦੇ ਵਿੱਚ ਕਰਦੇ ਹਾਂ ਉਨੀ ਹੀ ਉਸ ਤੋਂ ਉਹਦਾ ਕਾਫੀ ਵੱਡਾ ਹਿੱਸਾ ਜਿਹੜਾ ਆਲਮੋਸਟ 70% ਹਿੱਸਾ ਚਾਹ ਉਹ ਭਾਰਤ ਦੇ ਵਿੱਚ ਹੀ ਕੰਜ਼ਿਊਮ ਕਰ ਲਈ ਜਾਂਦੀ ਆ, ਮਤਲਬ ਪੀ ਲਈ ਜਾਂਦੀ ਆ। ਸਿਰਫ 30% ਦੇ ਕਰੀਬ ਕਰੀਬ ਜਿਹੜੀ ਚਾਹ ਆ ਉਹ ਅਸੀਂ ਦੁਨੀਆ ਦੇ ਦੂਸਰੇ ਮਮਾਲਿਕ ਨੂੰ ਜਿਹੜਾ ਐਕਸਪੋਰਟ ਕਰਦੇ ਹਾਂ, ਜਿਹਦੇ ਵਿੱਚ ਤੁਸੀਂ ਦੇਖੋ ਕਿ ਦਾਰਜਲਿੰਗ ਦੀ ਚਾਹ ਜਿਹੜੀ ਬੜੀ ਸਵਾਦਿਸ਼ਟ ਮੰਨੀ ਜਾਂਦੀ ਹੈ ਔਰ ਪੂਰੀ ਦੁਨੀਆ ਦੇ ਵਿੱਚ ਉਹਦੀ ਬਹੁਤ ਡਿਮਾਂਡ ਹੈ, ਆਪਣੇ ਅਰੋਮਾ ਵਾਸਤੇ, ਆਪਣੀ ਖੁਸ਼ਬੂ ਲਈ ਔਰ ਆਪਣੇ ਸਵਾਦ ਲਈ, ਟੇਸਟ ਲਈ। ਦਾਰਜਲਿੰਗ ਦੀ ਚਾਹ ਪੂਰੀ ਦੁਨੀਆ ਦੇ ਵਿੱਚ ਆਪਣੀ ਖਾਸ ਜਗ੍ਹਾ ਜਿਹੜੀ ਉਹ ਬਣਾ ਚੁੱਕੀ ਹੈ। ਸੋ 100 ਸੈਂਟੀਮੀਟਰ ਆਈਸੋ ਹਾਈਟ ਵਾਲੇ ਜਿਹੜੇ ਏਰੀਆਜ਼ ਹੈ, ਸਮ ਵਰਖਾ ਵਾਲੇ ਖੇਤਰ ਹੈ, ਉਹ ਦੇ ਆਰ ਦਾ ਬੈਸਟ ਸੁਟੇਬਲ ਫੋਰ ਟੀ ਕਲਟੀਵੇਸ਼ਨ। ਸੋ ਜਿੱਥੇ ਜਿੱਥੇ ਵੀ 100 ਸੈਂਟੀਮੀਟਰ ਤੋਂ ਜ਼ਿਆਦਾ ਜਿਹੜੀ ਬਾਰਿਸ਼ ਪੈਂਦੀ ਹੈ, ਸੋ ਦੋਜ਼ ਏਰੀਆਜ਼ ਵਿਚ ਦੇ ਆਰ ਦਾ ਸੁਟੇਬਲ ਫੋਰ ਟੀ ਕਲਟੀਵੇਸ਼ਨ। 100 ਸੈਂਟੀਮੀਟਰ ਆਈਸੋ ਹਾਈਟਸ ਯਾਦ ਰੱਖਣਾ, ਕਿਉਂਕਿ ਆਹ ਜਿਹੜਾ ਹਿੱਸਾ ਇੱਥੇ 100 ਸੈਂਟੀਮੀਟਰ ਤੋਂ ਬਾਰਿਸ਼ ਘੱਟ ਪੈਂਦੀ ਹੈ ਔਰ ਇਸ ਹਿੱਸੇ 'ਤੇ ਬਾਰਿਸ਼ ਜਿਹੜੀ ਹੈ ਉਹ ਜ਼ਿਆਦਾ ਪੈਂਦੀ ਹੈ। ਮਜ਼ਦੂਰ ਆਪਾਂ ਦੇਖ ਲਿਆ ਹੈ ਕਿ ਔਰਤਾਂ ਨੂੰ ਇਸ ਕੰਮ ਦੇ ਵਿੱਚ ਇੰਪਲੋਇਡ ਕੀਤਾ ਜਾਂਦਾ ਹੈ। 2013-14 ਦੇ ਵਿੱਚ 12,008.78 ਲੱਖ ਕਿਲੋਗ੍ਰਾਮ ਅਸੀਂ ਟੀ ਜਿਹੜੀ ਪ੍ਰੋਡਿਊਸ ਕੀਤੀ ਸੀਗੀ। ਸੋ ਕਿਹੜੇ ਕਿਹੜੇ ਖੇਤਰਾਂ ਦੇ ਵਿੱਚ ਚਾਹ ਜਿਹੜੀ ਉਹਦੀ ਖੇਤੀ ਕੀਤੀ ਜਾਂਦੀ ਆ ਆਓ ਉਹ ਡਿਸਕਸ ਕਰਦੇ ਹਾਂ ਧਿਆਨ ਨਾਲ। ਸਭ ਤੋਂ ਪਹਿਲਾਂ 23° ਨੌਰਥ ਐਂਡ 28° ਨੌਰਥ ਲੈਟੀਚਿਊਡ ਐਂਡ 88° ਈਸਟ ਟੂ 96° ਈਸਟ ਲੌਂਗੀਚਿਊਡ ਦੇ ਏਰੀਆਜ਼ ਦੇ ਵਿਚਕਾਰ ਜਿਹੜਾ ਫੈਲੇ ਥਾਂ ਆ ਉਹਨਾਂ ਦੇ ਵਿੱਚ ਚਾਹ ਦੀ ਖੇਤੀ ਕੀਤੀ ਜਾਂਦੀ ਹੈ। ਚਾਹ ਦੇ ਬਾਗ ਜਿਹੜੇ ਬਹੁਤ ਵੱਡੇ ਆਕਾਰ ਦੇ ਆ, ਆਮ ਤੌਰ 'ਤੇ 200 ਹੈਕਟੇਅਰ ਤੋਂ ਜ਼ਿਆਦਾ ਜਿਹੜਾ ਉਹ ਰਕਬਾ ਚਾਹ ਦੇ ਬਾਗਾਂ ਦਾ ਹੁੰਦਾ ਹੈ। ਆਸਾਮ ਭਾਰਤ ਦੇ ਵਿੱਚ ਉੱਤਰ ਪੂਰਬ ਦੇ ਵਿੱਚ ਸਭ ਤੋਂ ਵੱਡਾ ਚਾਹ ਦਾ ਉਤਪਾਦਕ ਰਾਜ ਹੈ। ਕੁੱਲ ਉਤਪਾਦਨ ਦਾ 51% ਹਿੱਸਾ ਸਿਰਫ ਆਸਾਮ 'ਚ ਪੈਦਾ ਹੁੰਦਾ ਹੈ ਅਤੇ ਚਾਹ ਅਧੀਨ ਕੁੱਲ ਖੇਤਰਫਲ ਦਾ ਜਿਹੜਾ 53% ਰਕਬਾ ਆ, 53% ਦੇ ਕਰੀਬ ਕਰੀਬ ਰਕਬਾ ਸਿਰਫ ਆਸਾਮ ਵਿੱਚ ਹੀ ਸਥਿਤ ਹੈ। ਝਾੜ 17.9 ਕੁਇੰਟਲ ਪ੍ਰਤੀ ਹੈਕਟੇਅਰ ਹੈ। ਸਾਲ 2015-16 ਵਿੱਚ ਆਸਾਮ ਵਿੱਚ ਕੁੱਲ ਉਤਪਾਦਨ 655.95 ਲੱਖ ਕਿਲੋਗ੍ਰਾਮ ਸੀ। ਸੋ ਇਹ ਗੱਲ ਆਸਾਮ ਦੀ ਔਰ ਆਸਾਮ ਦੇ ਵਿੱਚ ਹੁਣ ਗੱਲ ਕਰਦੇ ਹਾਂ ਕਿ ਕਿਹੜੇ ਕਿਹੜੇ ਏਰੀਆਜ਼ ਹੈ ਜਿੱਥੇ ਚਾਹ ਦੀ ਖੇਤੀ ਕੀਤੀ ਜਾਂਦੀ ਆ। ਉਹਦੇ ਵਿੱਚ ਸਭ ਤੋਂ ਪਹਿਲਾਂ ਤਾਂ ਬ੍ਰਹਮਪੁੱਤਰ ਘਾਟੀ, ਬ੍ਰਹਮਪੁੱਤਰ ਵੈਲੀ, ਇਹ ਯਾਦ ਰੱਖਣਾ। ਔਰ ਦੂਸਰੀ ਹੈ ਤੁਹਾਡੀ ਸੈਦੀਆ ਤੋਂ ਗੋਲਪਾਰਾ ਦਾ ਜਿਹੜਾ ਖੇਤਰ ਹੈ, ਆਪਾਂ ਸੈਦੀਆ ਔਰ ਧੁਬਰੀ ਬ੍ਰਿਜ ਦੀ ਗੱਲ ਕਰਦੇ ਹਾਂ। ਸੋ ਸੈਦੀਆ ਤੋਂ ਗੋਲਪਾਰਾ ਦਾ ਜਿਹੜਾ ਏਰੀਆ ਆ ਔਰ ਬ੍ਰਹਮਪੁੱਤਰ ਘਾਟੀ, ਇਹ ਦੋ ਖੇਤਰ ਚਾਹ ਵਾਸਤੇ ਬਹੁਤ ਜਿਹੜੇ ਫੇਮਸ ਹੈ। ਇਹਦੇ 44% ਏਰੀਆ ਜਿਹੜਾ ਇੱਥੇ ਭਾਰਤ ਦੀ 40% ਚਾਹ ਉਗਾਈ ਜਾਂਦੀ ਹੈ। ਆਸਾਮ ਦੇ ਵਿੱਚ ਕੁੱਲ ਜਿਹੜੇ ਬਾਗ ਹੈ ਚਾਹ ਦੇ ਉਹ 676 ਦੇ ਕਰੀਬ ਹੈ, 676, ਜੋ ਜ਼ਿਆਦਾਤਰ ਡਿਬਰੂਗੜ੍ਹ, ਲਖੀਮਪੁਰ, ਸ਼ਿਵ ਸਾਗਰ, ਕਾਮਰੂਪ, ਦਾਰਾਂਗ, ਨਾਗਾਓਂ ਜਾਂ ਨਵਾਂਗਾਓਂ ਵੀ ਕਹਿੰਦੇ ਆ, ਗੋਲਪਾੜਾ, ਇਹਨਾਂ ਦੇ ਵਿੱਚ ਸਥਿਤ ਹੈਗੇ ਆ। ਸੋ ਇਸ ਗੱਲ ਨੂੰ ਤੁਸੀਂ ਯਾਦ ਰੱਖਣਾ। ਦੂਸਰਾ ਜਿਹੜਾ ਸਭ ਤੋਂ ਵੱਡਾ ਉਤਪਾਦਕ ਰਾਜ ਹੈ ਉਹ ਹੈ ਪੱਛਮ ਬੰਗਾਲ, ਵੈਸਟ ਬੰਗਾਲ। ਇਹਦੇ ਵਿੱਚ 27% ਟੋਟਲ ਜਿਹੜੀ ਦੇਸ਼ ਦੀ ਚਾਹ ਆ ਉਹ ਪੈਦਾ ਕੀਤੀ ਜਾਂਦੀ ਆ। ਸੋ ਇਹਦੇ ਵਿੱਚ ਤੁਸੀਂ ਦੇਖੋ ਕਿ ਸੰਨ 2013 ਵਿੱਚ 329.46 ਲੱਖ ਕਿਲੋਗ੍ਰਾਮ ਚਾਹ ਪੈਦਾ ਕੀਤੀ ਗਈ। ਦਾਰਜਲਿੰਗ ਸਭ ਤੋਂ ਵੱਡਾ ਜ਼ਿਲ੍ਹਾ ਆ ਜਿੱਥੇ ਚਾਹ ਦੀ ਖੇਤੀ ਕੀਤੀ ਜਾਂਦੀ ਹੈ। ਇਸ ਤੋਂ ਇਲਾਵਾ ਜਲਪਾਈਗੁੜੀ ਅਤੇ ਕੂਚ ਬਿਹਾਰ, ਇਹ ਜ਼ਿਲ੍ਹਿਆਂ ਦੇ ਵਿੱਚ ਵੀ ਚਾਹ ਦਾ ਉਤਪਾਦਨ ਕੀਤਾ ਜਾਂਦਾ ਹੈ। ਔਰ ਦਾਰਜਲਿੰਗ ਦੀ ਚਾਹ ਜਿਸ ਤਰ੍ਹਾਂ ਮੈਂ ਦੱਸਿਆ ਕਿ ਪੂਰੀ ਦੁਨੀਆ ਵਿੱਚ ਮਸ਼ਹੂਰ ਹੈ ਆਪਣੇ ਸਵਾਦ ਲਈ ਔਰ ਆਪਣੇ ਖੁਸ਼ਬੂ ਲਈ, ਆਪਣੇ ਅਰੋਮਾ ਲਈ। ਦੱਖਣ ਭਾਰਤ ਦੇ ਵਿੱਚ ਜਿਹੜੀ ਚਾਹ ਹੈ ਉਹ ਨੀਲਗਿਰੀ, ਇਲਾਇਚੀ ਦੇ ਪਹਾੜ, ਕਾਰਡਮਮ ਹਿਲਸ, ਪਾਲਿਨੀ ਹਿਲਸ, ਅੰਨਾ ਮਲਾਈ, ਅਨਾਈਮੋ ਦੀ ਸਭ ਤੋਂ ਹਾਈਐਸਟ ਪੀਕ ਹੈ ਸਾਊਥ ਇੰਡੀਆ 'ਚ ਆਪਾਂ ਦੇਖਦੇ ਹਾਂ, ਇਹਨਾਂ ਦੇ ਉੱਪਰ ਚਾਹ ਦੀ ਖੇਤੀ ਕੀਤੀ ਜਾਂਦੀ ਹੈ। ਇਹ ਪਹਾੜ ਜਿਹੜੇ ਆ ਉਹ ਤਮਿਲਨਾਡੂ, ਕੇਰਲ ਅਤੇ ਕਰਨਾਟਕ ਤਿੰਨ ਰਾਜਾਂ ਦੇ ਵਿੱਚ ਆਉਂਦੇ ਆ। ਸਾਲ 2014 ਦੇ ਵਿੱਚ ਤਮਿਲਨਾਡੂ 'ਚ 242.11 ਲੱਖ ਕਿਲੋਗ੍ਰਾਮ ਅਤੇ ਕੇਰਲ ਵਿੱਚ 75.58 ਲੱਖ ਕਿਲੋਗ੍ਰਾਮ ਚਾਹ ਦੀ ਜਿਹੜੀ ਉਹ ਉਤਪਾਦਨ ਕੀਤਾ ਗਿਆ।
ਉੱਤਰ ਪੱਛਮ ਦੇ ਵਿੱਚ ਨਾਰਥ ਈਸਟ ਤੁਸੀਂ ਅਗਰ ਹਿਮਾਚਲ ਜਾਓ ਤਾਂ ਤੁਸੀਂ ਉੱਥੇ ਕਾਂਗੜਾ ਘਾਟੀ ਜਿਹੜੀ ਹੈ, ਪਾਲਮਪੁਰ, ਜੋਗਿੰਦਰ ਨਗਰ, ਮੰਡੀ, ਅਤੇ ਉੱਤਰਾਖੰਡ ਦੇ ਵਿੱਚ ਦੇਹਰਾਦੂਨ, ਚਮੋਲੀ ਅਤੇ ਗੜਵਾਲ, ਝਾਰਖੰਡ ਦੇ ਛੋਟਾ ਨਾਗਪੁਰ, ਪਠਾਰੀ ਭਾਗ, ਰਾਂਚੀ ਅਤੇ ਹਜ਼ਾਰੀਬਾਗ ਜ਼ਿਲ੍ਹਿਆਂ ਵਿੱਚ ਵੀ ਚਾਹ ਦੀ ਖੇਤੀ ਕੀਤੀ ਜਾਂਦੀ ਹੈ। ਸੋ ਉਹ ਕਿਹੜੇ ਕਿਹੜੇ ਜ਼ਿਲ੍ਹੇ ਆ, ਵਪਾਰ ਦੀ ਗੱਲ ਆਪਾਂ ਫਿਰ ਦੁਬਾਰਾ ਕਰਦੇ ਹਾਂ। ਕਾਂਗੜਾ ਘਾਟੀ ਜਿਹੜੀ ਹੈ, ਹਮੀਰਪੁਰ, ਜੋਗਿੰਦਰ ਨਗਰ, ਪਾਲਮਪੁਰ, ਇਹ ਖੇਤਰ ਜਿਹੜੇ ਆ ਹਿਮਾਚਲ ਪ੍ਰਦੇਸ਼ ਦੇ, ਇੱਥੇ ਚਾਹ ਦੀ ਖੇਤੀ ਕੀਤੀ ਜਾਂਦੀ ਹੈ। 1905 ਵਿੱਚ ਕਾਂਗੜਾ ਘਾਟੀ ਦੇ ਵਿੱਚ 7.8 ਤੀਬਰਤਾ ਦਾ ਰਿਕਟਰ ਸਕੇਲ ਪੈਮਾਨੇ ਦੇ ਉੱਪਰ ਜਿਹੜਾ 7.8 ਇੰਟੈਂਸਿਟੀ ਦਾ ਅਰਥਕੁਏਕ ਆਇਆ ਸੀ, ਜਿਸ ਵਜ੍ਹਾ ਨਾਲ ਚਾਹ ਦਾ ਜਿਹੜਾ ਉਦਯੋਗ ਹੈ ਉਹਦੇ ਉੱਪਰ ਬਹੁਤ ਮਾੜਾ ਅਸਰ ਪਿਆ। ਪੂਰੀ ਦੀ ਪੂਰੀ ਜਿਹੜੀ ਚਾਹ ਦੀ ਇੰਡਸਟਰੀ ਸੀ ਉੱਥੇ, ਜਿੱਥੇ ਸੋਰਟਿੰਗ, ਫਰਮੈਂਟੇਸ਼ਨ, ਬਲੈਂਡਿੰਗ, ਇਹਦੇ ਵੱਡੇ ਵੱਡੇ ਕਾਰਖਾਨੇ ਉਸ ਭੁਚਾਲ ਦੇ ਵਿੱਚ 1905 ਦੇ ਵਿੱਚ ਨੇਸਤੋ ਨਾਬੂਦ ਹੋ ਗਏ, ਬਰਬਾਦ ਹੋ ਗਏ। ਸੋ ਚਾਹ ਦੇ ਬਾਗਾਂ ਦੀ ਗਿਣਤੀ ਵਿੱਚ ਵੱਡੀ ਗਿਰਾਵਟ ਆਈ। ਬੜੀ ਜਲਦੀ ਲੋਕਾਂ ਨੇ ਚਾਹ ਦੇ ਬਾਗਾਂ ਨੂੰ ਜਿਹੜੇ ਫਲਦਾਰ ਬਾਗ ਹੈ ਉਹ ਲਗਾਉਣ ਦੇ ਵਿੱਚ ਜਿਹੜਾ ਉਹ ਬਦਲਣਾ ਸ਼ੁਰੂ ਕਰ ਦਿੱਤਾ। ਹੁਣ ਜਿਹੜਾ ਹਿਮਾਚਲ 'ਚ ਯੋਗਦਾਨ ਹੈ ਕੁੱਲ ਉਪਜ ਦਾ, ਉਹ 3% ਘੱਟ ਗਿਆ ਹੋਇਆ। ਗੱਲ ਕਰਦੇ ਹਾਂ ਵਪਾਰ ਦੀ, ਭਾਰਤ ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਚਾਹ ਦਾ ਉਤਪਾਦਕ ਦੇਸ਼ ਹੈ। ਇਸ ਤੋਂ ਇਲਾਵਾ, ਭਾਰਤ ਤੋਂ ਇਲਾਵਾ ਸ਼੍ਰੀਲੰਕਾ, ਵੀਅਤਨਾਮ, ਕੀਨੀਆ, ਇਹਨਾਂ ਦਾ ਜਿਹੜਾ ਵਰਤਾਰਾ ਆ ਅੰਤਰਰਾਸ਼ਟਰੀ ਬਾਜ਼ਾਰ ਦੇ ਵਿੱਚ, ਇੰਟਰਨੈਸ਼ਨਲ ਮਾਰਕੀਟ 'ਚ, ਉਹ ਵੱਧ ਰਿਹਾ ਹੈ। ਇਹਨਾਂ ਦਾ ਜਿਹੜਾ ਵਪਾਰ ਹੈ ਉਹ ਵੱਧ ਰਿਹਾ ਹੈ। ਭਾਰਤੀ ਚਾਹ ਦੀ ਅੰਦਰੂਨੀ ਖਪਤ ਜਿਹੜੀ ਉਹ ਜ਼ਿਆਦਾ ਹੋ ਰਹੀ ਹੈ, ਕਿਉਂਕਿ ਪਾਪੂਲੇਸ਼ਨ ਜਿੱਦਾਂ ਜਿੱਦਾਂ ਵੱਧ ਰਹੀ ਹੈ, ਸੋ ਭਾਰਤ ਦੇ ਵਿੱਚ ਜਿਹੜੀ ਕੰਜ਼ਮਪਸ਼ਨ ਹੈ ਉਹ ਇਨਕਰੀਜ਼ ਹੋ ਰਹੀ ਹੈ। ਸੋ ਅੰਤਰਰਾਸ਼ਟਰੀ ਬਾਜ਼ਾਰ ਜਿਹੜਾ ਸਾਡਾ ਹੈ, ਇੰਟਰਨੈਸ਼ਨਲ ਮਾਰਕੀਟ, ਉਹ ਕੰਟਰੈਕਟ ਹੋ ਰਹੀ ਹੈ, ਸਿਕੁੜ ਰਹੀ ਹੈ, ਸੁੰਗੜ ਰਹੀ ਹੈ। ਸੋ ਸਾਡੀ ਚਾਹ ਦੇ ਜਿਹੜੇ ਚਾਹਵਾਨ ਉਹ ਘੱਟ ਰਹੇ ਹੈ। ਦੂਸਰਾ, ਨਾਰਥ ਈਸਟ ਸਟੇਟਸ ਜਿਹੜੀਆਂ ਸਾਡੀਆਂ, ਉੱਤਰ ਪੂਰਬੀ ਰਾਜ, ਇਹਨਾਂ 'ਚ ਕਿਉਂਕਿ ਸੂਰਜ ਸਭ ਤੋਂ ਪਹਿਲਾਂ ਖਿੜਦਾ ਹੈ, ਤਾਂ ਆਪਾਂ ਨੂੰ ਪਤਾ ਹੈ ਕਿ ਅਰੁਣਾਚਲ ਪ੍ਰਦੇਸ਼ ਔਰ ਗੁਜਰਾਤ ਦੇ ਵਿੱਚ ਜਿਹੜਾ ਉਸ 2 ਘੰਟੇ ਦਾ ਸਮਾਂ ਜਿਹੜਾ ਫਰਕ ਹੈ, ਸੂਰਜ ਪਹਿਲਾਂ ਉੱਗਦਾ ਹੈ ਉੱਥੇ। ਸੋ ਸੂਰਜ ਦੀ ਰੋਸ਼ਨੀ ਜਿਹੜੀ ਆ ਉਹਦਾ ਕਾਫੀ ਜ਼ਿਆਦਾ ਫਾਇਦਾ ਜਿਹੜਾ ਆ ਉਹ ਚਾਹ ਦੇ ਬਾਗਾਂ ਨੂੰ ਹੁੰਦਾ ਹੈ। ਵਪਾਰ, ਦੁਨੀਆ ਦਾ ਦੂਸਰਾ ਸਭ ਤੋਂ ਵੱਡਾ ਉਤਪਾਦਕ ਦੇਸ਼ ਹੈ, ਆਪਾਂ ਗੱਲ ਕਰ ਲਈ ਆ। ਸਾਲ 2013-14 ਵਿੱਚ 911 ਲੱਖ ਕਿਲੋਗ੍ਰਾਮ ਚਾਹ ਦਾ ਉਪਭੋਗ ਕੀਤਾ ਗਿਆ ਸੀ। ਚਾਹ ਦੀ ਜਿਹੜੀ ਬਰਾਮਦ ਹੈ ਉਹਦੇ ਲਿਹਾਜ਼ ਨਾਲ ਭਾਰਤ ਚੌਥਾ ਵੱਡਾ ਚਾਹ ਬਰਾਮਦਕਾਰ, ਮਤਲਬ ਕਿ ਐਕਸਪੋਰਟਰ ਕੰਟਰੀ ਦਾ, ਫੋਰਥ ਲਾਰਜੈਸਟ ਐਕਸਪੋਰਟਰ। ਸੋ 232.92 ਲੱਖ ਕਿਲੋਗ੍ਰਾਮ ਚਾਹ ਜਿਹੜੀ ਆ ਉਹ ਸਾਲ 2015-16 'ਚ ਅਸੀਂ ਦੂਜੇ ਮਮਾਲਿਕ ਨੂੰ ਉਹ ਬਰਾਮਦ ਕੀਤੀ ਜਾਂ ਬਾਹਰ ਭੇਜੀ। ਸੋ ਇਹ ਹਿਮਾਚਲ ਦੇ ਜ਼ਿਲ੍ਹਿਆਂ ਦੀ ਆਪਾਂ ਗੱਲ ਕਰ ਲਈ ਆ। ਨਾਰਥ ਈਸਟਰਨ ਸਟੇਟਸ ਜਿਹੜੀਆਂ ਸਾਡੀਆਂ ਹਿਮਾਲਿਆ ਦੀਆਂ, ਉਹਦੇ ਵਿੱਚ 75% ਹਿੱਸਾ ਆਉਂਦਾ ਚਾਹ ਦਾ। ਆਪਾਂ ਦੁਬਾਰਾ ਉਹਨਾਂ ਏਰੀਆਸ ਨੂੰ ਡਿਸਕਸ ਕਰ ਲਈਏ, ਇਹ ਧਿਆਨ ਨਾਲ ਤੁਸੀਂ ਨੋਟ ਕਰ ਲਓ। ਅਸਾਮ ਦੀ ਜਿਹੜੀ ਬ੍ਰਹਮਪੁੱਤਰ ਘਾਟੀ ਆ, ਸੈਦੀਆ ਤੋਂ ਗੋਲਪਾਰਾ ਵਾਲਾ ਖੇਤਰ ਹੈ। ਇਸ ਤੋਂ ਇਲਾਵਾ ਸੁਰਮਾ ਘਾਟੀ, ਦੁਆਰਜ, ਤ੍ਰਿਪੁਰਾ, ਦਾਰਜਲਿੰਗ ਵੈਸਟ ਬੰਗਾਲ ਦੇ ਵਿੱਚ, ਦਰਾਂਗ, ਸ਼ਿਵ ਸਾਗਰ, ਲਖੀਮਪੁਰ, ਇਹ ਸਾਰੇ ਬੇਟਾ ਆਪਾਂ ਜ਼ਿਲ੍ਹੇ ਜਿਹੜੇ ਆ ਉਹ ਇੱਕ ਵਾਰੀ ਡਿਸਕਸ ਕਰ ਚੁੱਕੇ ਹਾਂ। ਹੁਣ ਚਾਹ ਦੇ ਜਿਹੜੇ ਪ੍ਰੋਬਲਮਸ ਕੀ ਆ ਉਹ ਵੀ ਆਪਾਂ ਇੱਕ ਵਾਰੀ ਸ਼ਾਰਟ 'ਚ ਡਿਸਕਸ ਜਿਹੜਾ ਉਹ ਕਰ ਲਈਏ ਕਿ ਮੁੱਖ ਮੁੱਦੇ ਕਿਹੜੇ ਆ। ਸਭ ਤੋਂ ਪਹਿਲੀ ਗੱਲ ਕਿ ਚਾਹ ਦੇ ਜਿਹੜੇ ਬਾਗ ਹੈ ਉਹ ਪੁਰਾਣੇ ਹੋ ਚੁੱਕੇ ਆ। ਚਾਹ ਦਾ ਪੌਦਾ 2 ਸਾਲ ਤੋਂ ਬਾਅਦ ਵਿੱਚ ਜਦੋਂ ਉਹਨੂੰ ਅਸੀਂ ਪੱਤੀਆਂ ਉਹਦੀਆਂ ਤੋੜੀਏ ਤਾਂ ਉਹਦਾ ਜਿਹੜਾ ਸਵਾਦ ਹੈ ਉਹ ਘਟਣਾ ਸ਼ੁਰੂ ਹੋ ਜਾਂਦਾ ਹੈ। ਇਸ ਕਰਕੇ ਚਾਹ ਦੇ ਪੌਦੇ ਨੂੰ ਬਦਲਣਾ ਬੜਾ ਜ਼ਰੂਰੀ ਹੈ, ਇੱਕ ਗੱਲ। ਦੂਸਰੀ ਗੱਲ ਕਿ ਜਿਹੜੀ ਚਾਹ ਦੇ ਬਾਗਾਂ ਦੇ ਵਿੱਚ ਹੀ ਮਸ਼ੀਨਰੀ ਜਿਹੜੀ ਆ, ਜਿਹੜੀਆਂ ਫੈਕਟਰੀਆਂ ਆ ਜਿਨ੍ਹਾਂ ਦੇ ਵਿੱਚ ਚਾਹ ਦੀ ਫਰਮੈਂਟੇਸ਼ਨ ਕੀਤੀ ਜਾਣੀ ਆ, ਉਹਨੂੰ ਸੁਕਾ ਕੇ ਉਹਨੂੰ ਪੈਕ ਕਰਨਾ ਆ, ਉਹਨਾਂ ਦੀ ਜਿਹੜੀ ਜ਼ਿਆਦਾਤਰ ਜਿਹੜੀ ਫੈਕਟਰੀਆਂ ਦੀ ਗਿਣਤੀ ਆ ਨਾ ਉਹ ਚਾਹ ਦੇ ਬਾਗਾਂ 'ਚ ਹੋਣੀ ਬੜੀ ਜ਼ਰੂਰੀ ਆ। ਸੋ ਸਾਡੇ ਭਾਰਤ ਦੇ ਵਿੱਚ ਬ੍ਰਿਟਿਸ਼ ਈਸਟ ਇੰਡੀਆ ਕੰਪਨੀ ਨੇ 17ਵੀਂ ਸ਼ਤਾਬਦੀ ਦੇ ਵਿੱਚ ਚਾਹ ਉਗਾਉਣੀ ਸ਼ੁਰੂ ਕੀਤੀ ਸੀ ਔਰ ਇਹਦਾ ਉਤਪਾਦਨ ਸ਼ੁਰੂ ਕੀਤਾ ਸੀਗਾ, ਔਰ ਬ੍ਰਿਟਿਸ਼ ਟਾਈਮ ਦੇ ਉੱਪਰ ਹੀ ਕਾਫੀ ਫੈਕਟਰੀਆਂ ਜਿਹੜੀਆਂ ਉਹ ਚਾਹ ਦੀਆਂ ਲੱਗੀਆਂ। ਸੋ ਸਾਡੇ ਮੁਲਕ ਦੇ ਅੰਦਰ ਚਾਹ ਦੀ ਜਿਹੜੀਆਂ ਮਸ਼ੀਨਰੀ ਆ ਉਹ ਪੁਰਾਣੀ ਹੋ ਚੁੱਕੀ ਹੈ, ਅਬਸੋਲੀਟ ਹੋ ਚੁੱਕੀ ਹੈ। ਨਵੀਂ ਟੈਕਨੋਲੋਜੀ ਜਿਹੜੀ ਆ ਉਹ ਕਾਫੀ ਮਹਿੰਗੀ ਹੋਣ ਕਰਕੇ ਜਿਹੜੇ ਸਰਮਾਏਦਾਰ ਹੈ ਉਹ ਜ਼ਿਆਦਾਤਰ ਨਵੀਆਂ ਫੈਕਟਰੀਆਂ ਜਾਂ ਨਵੀਂ ਟੈਕਨੋਲੋਜੀ ਵੱਲ ਜਾਂਦੇ ਨਹੀਂ ਆ, ਜਿਸ ਕਰਕੇ ਜਿਹੜੀ ਪ੍ਰੋਡਕਸ਼ਨ ਦੇ ਉੱਪਰ ਵੀ ਅਸਰ ਪੈਂਦਾ ਔਰ ਉਹਦੀ ਕੁਆਲਿਟੀ ਦੇ ਉੱਪਰ ਵੀ ਬੇਟਾ ਅਸਰ ਪੈਂਦਾ ਹੈ। ਦੂਸਰਾ, ਜਿਹੜੀ ਕਲਾਈਮੇਟਿਕ ਚੇਂਜਸ ਹੈ, ਜਲਵਾਯੂ ਬਦਲ ਰਹੀ ਆ, ਉਹਦੇ ਨਾਲ ਚਾਹ ਦੇ ਉਤਪਾਦਨ 'ਤੇ ਅਸਰ ਹੋ ਰਿਹਾ ਹੈ। ਤੀਸਰਾ, ਜਿਹੜਾ ਚਾਹ ਦੇ ਬਾਗਾਂ 'ਤੇ ਮਜ਼ਦੂਰ ਹੈ ਉਹਨਾਂ ਦੇ ਵਿੱਚ ਆਪਸੀ ਕਲੇਸ਼, ਉਹਨਾਂ ਦਾ ਜਿਹੜਾ
ਆਪਸ ਦੇ ਵਿੱਚ ਜਿਹੜੀਆਂ ਪ੍ਰੋਬਲਮਸ ਹੈ ਉਹ ਵੱਧ ਰਹੀਆਂ ਹੈ, ਜਿਸ ਕਰਕੇ ਜਿਹੜਾ ਆ ਉਹ ਚਾਹ ਦੇ ਉਤਪਾਦਨ 'ਤੇ ਉਹਦਾ ਅਸਰ ਜਿਹੜਾ ਉਹ ਬਿਲਕੁਲ ਪੈ ਰਿਹਾ ਹੈ। ਚਾਹ ਦੀਆਂ ਯੂਨੀਅਨਸ ਜਿਹੜੀਆਂ ਟੀ ਯੂਨੀਅਨਸ, ਉਹਨਾਂ ਦਾ ਵੀ ਕਾਫੀ ਵੱਡਾ ਅਸਰ ਜਿਹੜਾ ਪੈਂਦਾ ਆ। ਹੁਣ ਤੁਸੀਂ ਲੋਕਡਾਊਨ ਦੇ ਵਿੱਚ ਦੇਖੋ, ਜਦੋਂ ਤਾਲਾਬੰਦੀ ਹੋਈ ਤਾਂ ਚਾਹ ਦੇ ਮਜ਼ਦੂਰਾਂ ਦੇ ਕਮਾਈ ਦੇ ਉੱਪਰ ਬਹੁਤ ਜ਼ਿਆਦਾ ਮਾੜਾ ਅਸਰ ਪਿਆ ਵਾ। ਚਾਹ ਦੇ ਉਤਪਾਦਨ 'ਤੇ ਅਸਰ ਪੈਣਾ ਹੀ ਸੀਗਾ, ਹਰ ਚੀਜ਼ ਦੇ ਪ੍ਰੋਡਕਸ਼ਨ 'ਤੇ ਵੈਸੇ ਅਸਰ ਪਿਆ ਹੈ। ਅਗਲੀ ਗੱਲ ਜਿਹੜੀ ਹੈ ਉਹ ਇਹ ਹੈ ਕਿ ਭਾਰਤੀ ਚਾਹ ਦੀ ਜਿਹੜੀ ਅੰਤਰਰਾਸ਼ਟਰੀ ਮੰਗ ਹੈ, ਡਿਮਾਂਡ ਹੈ ਜਿਹੜੀ ਇੰਟਰਨੈਸ਼ਨਲ, ਉਹ ਘੱਟ ਰਹੀ ਆ। ਇਹ ਆਪਾਂ ਪਹਿਲਾਂ ਵੀ ਡਿਸਕਸ ਕਰ ਲਿਆ ਕਿ ਵੀਅਤਨਾਮ, ਕੇਨੀਆ, ਸ਼੍ਰੀਲੰਕਾ, ਇਹਨਾਂ ਮੁਲਕਾਂ ਦੀ ਚਾਹ ਦੀ ਜਿਹੜੀ ਡਿਮਾਂਡ ਹੈ ਉਹ ਜ਼ਿਆਦਾ ਆ, ਇੰਟਰਨੈਸ਼ਨਲ ਟ੍ਰੇਡ 'ਚ ਇਹਨਾਂ ਦੀ ਹਿੱਸੇਦਾਰੀ ਜ਼ਿਆਦਾ ਵੱਧ ਰਹੀ ਆ, ਸਾਡੀ ਹਿੱਸੇਦਾਰੀ ਘੱਟ ਰਹੀ ਆ। ਉਹਦੀ ਵਜ੍ਹਾ ਆਪਾਂ ਡਿਸਕਸ ਕੀਤੀ ਆ ਕਿ ਚਾਹ ਦੇ ਬਾਗ ਆਬਸੋਲੀਟ ਹੈ, ਮਸ਼ੀਨਰੀ ਪ੍ਰੋਡਕਸ਼ਨ ਦੇ ਵਿੱਚ ਪ੍ਰੋਬਲਮ ਹੈ, ਔਰ ਸਭ ਤੋਂ ਵੱਡਾ ਜਿਹੜਾ ਫੈਕਟਰ ਉਹ ਇਹ ਹੈ ਕਿ ਸਾਡੇ ਭਾਰਤ ਦੇ ਵਿੱਚ ਆਪਣੇ ਜਿਹੜੇ ਲੋਕ ਚਾਹ ਦੇ ਜਿਹੜੇ ਪੀਣ ਵਾਲੇ ਉਹ ਵੱਧ ਰਹੇ ਆ। ਚਾਹ ਦੀ ਜਿਹੜੀ ਕੰਜਮਪਸ਼ਨ ਹੈ, ਉਪਭੋਗ ਹੈ, ਉਹ ਸਾਡੇ ਮੁਲਕ ਦੇ ਵਿੱਚ ਵੱਧ ਰਿਹਾ ਵਾ। ਦੈਨ ਚਾਹ ਦੀ ਜਿਹੜੇ ਬਦਲਦੇ ਰੂਪ ਹੈ, ਜਿਸ ਤਰ੍ਹਾਂ ਆਪਾਂ ਉੱਪਰ ਡਿਸਕਸ ਕੀਤਾ ਸੀਗਾ ਕਿ ਚਾਹ ਦੀਆਂ ਕਿੰਨੀਆਂ ਕਿਸਮਾਂ ਵਾ, ਓਲੋਂਗ ਟੀ, ਵਾਈਟ ਟੀ, ਚਿੱਟੀ ਚਾਹ, ਕਾਲੀ ਚਾਹ, ਹਰੀ ਚਾਹ। ਸੋ ਉਹ ਡਿਫਰੈਂਟ ਡਿਫਰੈਂਟ ਟਾਈਪਸ ਹੋਣ ਕਰਕੇ ਹੁਣ ਕੀ ਆ ਕਿ ਜਿਹੜੀ ਹੈਲਥ ਕੌਂਸ਼ੀਅਸ ਲੋਕ ਹੈ ਉਹ ਗ੍ਰੀਨ ਟੀ ਨੂੰ ਜਿਹੜਾ ਉਹ ਪ੍ਰੈਫਰ ਕਰਨ ਲੱਗ ਗਿਆ। ਸੋ ਇਸ ਕਰਕੇ ਜਿਹੜੀ ਕਾਲੀ ਚਾਹ ਦੀ ਡਿਮਾਂਡ 'ਤੇ ਅਸਰ ਪੈ ਰਿਹਾ ਵਾ। ਦੂਸਰਾ, ਜਿਹੜੇ ਦੇਸੀ ਇਲਾਜ ਕਰਨ ਵਾਲੇ ਆ ਜਾਂ ਈਵਨ ਡਾਕਟਰ ਵੀ, ਉਹ ਅਕਸਰ ਸਾਨੂੰ ਅਗਰ ਐਸੀਡਿਟੀ ਦੀ ਪ੍ਰੋਬਲਮ ਹੈ ਤਾਂ ਉਹ ਕਹਿ ਦਿੰਦੇ ਕਿ ਚਾਹ ਨਾ ਪੀਓ, ਤੁਸੀਂ ਦੇਸੀ ਚਾਹ ਪੀਓ। ਸੋ ਚਾਹ ਦੀਆਂ ਕਿਸਮਾਂ ਦੇ ਵਿੱਚ ਵੀ ਜਿਹੜਾ ਇੱਕ ਕਾਫੀ ਜ਼ਿਆਦਾ ਵਰਾਇਟੀ ਜਿਹੜੀ ਆ, ਵੱਖਰੇਵਾਂ ਆ, ਉਹ ਵੇਖਣ ਨੂੰ ਮਿਲ ਰਿਹਾ ਅੱਜ ਕੱਲ੍ਹ। ਦੂਸਰੀ ਇੱਕ ਜਿਹੜੀ ਸਭ ਤੋਂ ਮਹੱਤਵਪੂਰਨ ਗੱਲ ਹੈ ਕਿ ਜਿਹੜੀ ਇੰਟਰਨੈਸ਼ਨਲ ਐਸੋਸੀਏਸ਼ਨਸ ਹੈ ਜਿਹੜੀਆਂ, ਉਹ ਇਹ ਭਾਰਤ ਦੀ ਚਾਹ ਨੂੰ ਜ਼ਿਆਦਾ ਜਿਹੜਾ ਆ ਵਰਲਡ ਆਫ ਐਡਵਰਟੀਜ਼ਮੈਂਟ ਕਮਰਸ਼ੀਅਲ, ਚਾਹ ਦੀ ਪ੍ਰਵਾਨਗੀ ਜਿਹੜੀ ਆ ਉਹਦੇ ਉੱਪਰ ਅਸਰ ਜਿਹੜਾ ਆ ਉਹ ਪੈ ਰਿਹਾ ਵਾ। ਸੋ ਇਹਦੀ ਵਜ੍ਹਾ ਨਾਲ ਵੀ ਜਿਹੜੀ ਚਾਹ ਦੀ ਖੇਤੀ ਦੇ ਉੱਪਰ ਜਿਹੜਾ ਉਹ ਪ੍ਰਭਾਵ ਜਿਹੜਾ ਉਹ ਬੜਾ ਮਾੜਾ ਪੈ ਰਿਹਾ। ਅਗਲੀ ਜਿਹੜੀ ਗੱਲ ਹੈ ਕਿ ਵੱਡੇ ਪੱਧਰ 'ਤੇ ਚਾਹ ਦੇ ਬਾਗਾਂ ਦੇ ਵਿੱਚ ਜਿਹੜੇ ਹੈਗੇ ਆਸਾਮ ਦੇ ਵਿੱਚ ਜਾਂ ਭਾਰਤ ਦੇ ਹੋਰ ਕਾਫੀ ਰਾਜਾਂ ਦੇ ਵਿੱਚ, ਉੱਥੇ ਚਾਹ ਦੇ ਬਾਗਾਂ ਨੂੰ ਕੌਫੀ ਦੇ ਬਾਗਾਂ ਦੇ ਵਿੱਚ ਜਿਹੜਾ ਉਹ ਬਦਲਣ ਦੀ ਜਿਹੜੀ ਉਹ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਜਿਹੜੀ ਆ ਉਹ ਕੌਫੀ ਦੀ ਡਿਮਾਂਡ ਬਹੁਤ ਜ਼ਿਆਦਾ ਹੈ। ਔਰ ਭਾਰਤ ਦੇ ਵਿੱਚ ਤੁਹਾਨੂੰ ਪਤਾ ਹੋਏਗਾ ਕਿ ਪੂਰੀ ਦੁਨੀਆ ਦੀ ਜਿਹੜੀ ਆ 66% ਅਰੇਬਿਕਾ ਕਿਸਮ ਦੀ ਕੌਫੀ ਜਿਹੜੀ ਆ ਉਹ ਪੈਦਾ ਕੀਤੀ ਜਾਂਦੀ ਆ। ਅਰੇਬਿਕਾ, ਰੋਬਸਟਾ ਐਂਡ ਲਾਈਬੇਰੀਕਾ, ਇਹ ਤਿੰਨ ਕਿਸਮ ਦੀ ਕੌਫੀ ਜਿਹੜੀ ਉਹ ਪਾਈ ਜਾਂਦੀ ਆ, ਪਰ ਭਾਰਤ ਦੇ ਵਿੱਚ ਸਾਡੇ ਮੁਲਕ 'ਚ ਖਾਸ ਕਰਕੇ ਜਿਹੜਾ ਕਰਨਾਟਕ ਦਾ ਏਰੀਆ ਵਾ, ਜਿੱਥੇ ਅਸੀਂ ਕਹਿੰਦੇ ਹਾਂ ਕਿ ਬਦਾਮ ਪਹਾੜ ਦਾ ਏਰੀਆ ਜਿਹੜਾ ਆ, ਉੱਥੇ ਕੌਫੀ ਦੀ ਜਿਹੜੀ ਆ ਉਹ ਖੇਤੀ ਕੀਤੀ ਜਾਂਦੀ ਆ ਬਾਬਾ ਬੁੱਢਨ ਹਿਲਸ ਦੇ ਉੱਪਰ। ਔਰ ਸਾਡੇ ਭਾਰਤ ਦੀ ਜਿਹੜੀ ਕੌਫੀ ਆ ਉਹਦੀ ਡਿਮਾਂਡ ਪੂਰੀ ਮੁਲਕ ਦੇ ਵਿੱਚ ਬਹੁਤ, ਪੂਰੀ ਦੁਨੀਆ ਦੇ ਵਿੱਚ ਉਹ ਬਹੁਤ ਜ਼ਿਆਦਾ ਹੈ। ਬ੍ਰਾਜ਼ੀਲ ਹਾਲਾਂਕਿ ਦੁਨੀਆ ਦਾ ਸਭ ਤੋਂ ਵੱਡਾ ਜਿਹੜਾ ਕੌਫੀ ਉਤਪਾਦਕ ਦੇਸ਼ ਹੈਗੀ ਆ। ਸੋ ਜਿਹੜੇ, ਕਿਉਂਕਿ ਡਿਮਾਂਡ ਜ਼ਿਆਦਾ ਹੈ, ਸੋ ਜਿਹੜੇ ਚਾਹ ਉਗਾਉਣ ਵਾਲੇ ਜਿਹੜੇ ਐਂਟਰਪ੍ਰੀਨਿਓਰ ਹੈ ਜਾਂ ਜਿਹੜੇ ਕਿਸਾਨ ਹੈ ਉਹ ਕੋਸ਼ਿਸ਼ ਇਹ ਕਰ ਰਹੇ ਆ ਕਿ ਕੌਫੀ ਦੇ ਬਾਗ ਉਹ ਲਗਾਏ ਜਾਣ ਚਾਹ ਦੇ ਬਾਗਾਂ 'ਚ, ਕਿਉਂਕਿ ਕੰਡੀਸ਼ਨਸ ਜਿਹੜੀਆਂ ਵਾ ਉਹ ਆਲਮੋਸਟ ਸੇਮ ਹੈ। ਸਿਰਫ ਕੌਫੀ ਵੀ ਜਿਹੜੀ ਢਲਾਣਾਂ 'ਤੇ ਉਗਾਈ ਜਾਂਦੀ ਆ, ਚਾਹ ਵੀ ਢਲਾਣਾਂ 'ਤੇ ਉਗਾਈ ਜਾਂਦੀ ਹੈ, ਪਰ ਫਰਕ ਸਿਰਫ ਇੰਨਾ ਹੈ ਕਿ ਜਿਹੜੇ ਕੌਫੀ ਦੇ ਬੀਨਸ ਹੈ, ਕੌਫੀ ਦੇ ਜਿਹੜੀ ਪ੍ਰੋਡਕਸ਼ਨ ਹੈ ਉਹ ਛਾਂਦਾਰ ਦਰੱਖਤਾਂ ਦੇ ਵਿੱਚ ਉਹ ਜ਼ਿਆਦਾ ਬਿਹਤਰ ਤਰੀਕੇ ਨਾਲ ਹੁੰਦੀ ਹੈ, ਔਰ ਜ਼ਿਆਦਾ ਬਹੁਤ ਜ਼ਿਆਦਾ ਬਾਰਿਸ਼ ਨਹੀਂ ਚਾਹੀਦੀ ਹੁੰਦੀ ਜਿੰਨੀ ਚਾਹ ਨੂੰ ਚਾਹੀਦੀ ਹੈ। ਸੋ ਇਹ ਸਾਡੀਆਂ ਜਿਹੜੀਆਂ ਬੇਸਿਕ ਕੁਛ ਬਰੈਵਰੇਜਸ ਕਰੋਪਸ ਬਾਰੇ ਆਪਾਂ ਜਿਹੜੀ ਗੱਲ ਕੀਤੀ ਆ, ਇੱਕ ਵਾਰੀ ਦੁਬਾਰਾ ਇਹਨੂੰ ਰੀਕੈਪਚੁਲੇਟ ਕਰ ਲਈਏ ਸਾਰੇ ਨੂੰ। ਸਭ ਤੋਂ ਪਹਿਲੀ ਗੱਲ ਕਿ ਜਿਹੜੀ ਚਾਹ ਆ ਉਹ ਪੂਰੀ ਦੁਨੀਆ ਵਿੱਚ ਪਾਣੀ ਤੋਂ ਬਾਅਦ ਸਭ ਤੋਂ ਜ਼ਿਆਦਾ ਪੀਣ ਵਾਲਾ ਜਿਹੜਾ ਪਦਾਰਥ ਹੈ। ਭਾਰਤ ਦੇ ਵਿੱਚ 17ਵੀਂ ਸ਼ਤਾਬਦੀ ਦੇ ਵਿੱਚ ਅੰਗਰੇਜ਼ਾਂ ਨੇ ਇਸ ਨੂੰ ਭਾਰਤ ਦੇ ਵਿੱਚ ਉਗਾਉਣਾ ਸ਼ੁਰੂ ਕੀਤਾ ਸੀਗਾ। ਇਹਦੇ ਵਿੱਚ ਥਾਇਨਾਈਨ ਕਿਸਮ ਦਾ ਇੱਕ ਪਦਾਰਥ ਹੁੰਦਾ ਜਿਹਦੇ ਕਰਕੇ ਉਹ ਸਾਨੂੰ ਮਾਈਂਡ ਨੂੰ ਥੋੜ੍ਹਾ ਜਿਹਾ ਸਟਿਮੂਲੇਟ ਕਰਦਾ ਆ। ਚਾਹ ਦੀਆਂ 6 ਕਿਸਮਾਂ ਆ ਟੋਟਲ, ਵਾਈਟ ਟੀ, ਗ੍ਰੀਨ ਟੀ, ਓਲੋਂਗ ਟੀ, ਬਲੈਕ ਟੀ, ਫਰਮੈਂਟੇਸ਼ਨ ਤੋਂ ਬਾਅਦ ਬਣਾਈ ਚਾਹ, ਔਰ ਯੈਲੋ ਟੀ ਜਾਂ ਪੀਲੀ ਚਾਹ। ਦੈਨ ਜਿਹੜੀ ਮੇਨ ਇੱਕ ਗੱਲ ਜਿਹੜੀ ਯਾਦ ਰੱਖਣ ਵਾਲੀ ਆ ਉਹ ਇਹ ਹੈ ਕਿ ਚਾਹ ਦੀ ਜਿਹੜੀ ਕਲਟੀਵੇਸ਼ਨ ਆ ਹਮੇਸ਼ਾ ਪਹਾੜਾਂ ਦੇ ਢਲਾਣਾਂ ਦੇ ਉੱਪਰ ਕੀਤੀ ਜਾਂਦੀ ਹੈ, ਔਰ ਇਸ ਦੀ ਪਲੱਕਿੰਗ ਦੇ ਉੱਪਰ, ਚਾਹ ਨੂੰ ਚੁਗਣ ਦੇ ਵਿੱਚ ਮੋਸਟ ਜਿਹੜੀ ਆ ਉਹ ਲੇਡੀਜ਼ ਨੂੰ ਜਿਹੜਾ ਇੰਪਲੋਏ ਕੀਤਾ ਜਾਂਦਾ ਆ। ਦੈਨ ਮਸ਼ੀਨਾਂ ਦੇ ਵਿੱਚ ਇਹਨੂੰ ਸੁਕਾਇਆ ਜਾਂਦਾ,
फरमेंटिंग की जाती है इसकी, और इस तो बाद इसको पैक करके मार्केट के जरा वो फेंक दिता जाता है। चाह की खेती लई जिहड़ा तापमान बारिश आप डिस्कस कर लिया कि 150 तो 250 सेंटीमीटर रेनफॉल जी चाहिए है, अप टू 300 सेंटीमीटर इनफैक्ट ढलाणा के उत्ते उगाना आ, मिट्टियां जड़िया पोरस लोमी सॉयल सानू चाहिए है, मजदूर सानू चंगे सिक्ख्यत ते सस्ते मजदूर चाहिए आ, खास करके वुमेन्स जड़िया औरतों इस काम के जोड़ा वो लगाया जाता है। 10 डिग्री सेंटीग्रेड तो घट तापमान जोड़ा आ सोके के हालात वो चाह लिए बहुत ज़्यादा नुकसानदायक है। चाह का पौधा जोड़ा ये गर्म ठंडी हवा के चलन के दरख्तों की छां हेठ वधिया वाधा फुलदा है, इस दे विच जी मिट्टी उहदे विच मलड़ की जी मात्रा वो ज़्यादा होनी चाहिए है। सो भारत में जी चाह की खेती आ 600 तो 1800 मीटर समुद्र तल तो उपर वाले खेतर च उगाई जाती है। सो नक्शे दे विच तुहानू नक्शा जोड़ा आ सकता है वो ये आ सकता है कि यहाँ पर शेड किया होगा एरिया कि दसो कि आ मान लो कि आसाम जोड़ा एग्जामिनर आ वो शेड कर देता है इस तरीके नाल, तो तुहानू ये पुछदा है कि ये दसो कि ये कैड़ी फसल है। सो तुसी फटाफट लिख सकते हो कि ये जी चाह की गल हो रही है अगर आसाम की गल हो रही है, अगर कॉफ़ी की गल हो रही है तो कर्नाटक होएगा, बाबा बुडन दियाँ पहाड़ियाँ जी बाबा बुडन हिल्स। सो ये अगर हिमाचल के डिस्कस किया कि बेवरेज क्रॉप है, क्योंकि अक्सर एग्जामिनर ये लिख देता है कि शेड किए एरिए ये लिख देता कि ये दसो कि पीण वाली फसल जी उगाई जाती है, बेवरेज क्रॉप कि उगाई जाती है। सो अगर हिमाचल शेड किया तो अगेन इट इज़ ए टी, क्योंकि हिमाचल के बेवरेज क्रॉप होर कोई नहीं होंगी अपार्ट फ्रॉम टी। उत्पादन जोड़ा आप डिस्कस कर लिया साल 2013-14 के 563.9 जोड़ा वो रकबा सीगा और 1208.78 लाख किलोग्राम जी प्रोडक्शन से साड़ी। ज़्यादातर जे मेन एरियाज आ उस ब्रह्मपुत्र घाटी है, सैदिया तो गोलपारा का खेतर जोड़ा वो चाह उत्पादन लिए प्रसिद्ध है। ये इस 44% खेत्र भारत की 40% चाह जी उगाई जाती है। आसाम 676 के करीब करीब जोड़े चाह के बाग है। सो कि एरियाज आ वो नोट कर लो, लखीमपुर, शिव सागर, कामरूप, दरान, नागाओं ते गोलपाड़ा, ये मेन जिहड़ा एरिया आ। पछम बंगाल में दार्जिलिंग सब तो वड्डा जिला आ चाह के उत्पादन लिए, और दार्जिलिंग की चाह पूरी दुनिया के जी वो मशहूर है अपने स्वाद वास्ते टेस्ट वास्ते। दक्षण भारत के नीलगिरी इलायची के पहाड़ इन्हों के जी चाह की जी खेती है वो की जाती हैगी है। सो ये चाह बारे कुछ जड़िया महत्वपूर्ण गल्लां सीगियां वो आपां सारियां डिस्कस कीतियां। मैं उम्मीद है कि चाह के जिहड़े बारे जिन्हें भी इशू सीगे साढ़े सिलेबस के सारे आपां डिस्कस कीते आ, चाह दे नाल संबंधित जिहड़े मुख मुद्दे आ वह भी आपां डिस्कस कर ले आ। सो ये सारे कुछ के उपर अगर तुहाडे कुछ प्रश्न होण तां तुसीं फोन नंबर दिते हुए आ साढ़े इस लैक्चर के शुरुआत के ईमेल आई डी या कमेंट बॉक्स के भी तुसीं अपने जिहड़े सुझाव आ, या अगर कोई गल तुहानूं ठीक नहीं लगती तो उस बारे तुसीं अपने सुझाव भी सानूं दे सकते हो। सो तुहानूं ये सारा जिहड़ा किस तरह लगा ये जरूर दसना। अगले लैक्चर के अगली क्लास के दोबारा मिलांगे, तद तक लई इजाजत दिओ, सत श्री अकाल।